बिस्मिल्लाहिर्रहमानिर्रहीम, अस्सलाम अलैकुम। ते की हाल चाल है जनाब मेरी यूट्यूब फैमिली दा। उम्मीद करनी आ कि तुसी सब होगे खैरियत दे नाल। ते मैं जी अज जा रही हां जरा इम्तियाज़ मॉल, क्योंकि कुछ थोड़ी बहुत सम चीज़ां सन लैन वालियां। ते मैं क्या जानी हां थोड़ी वीडियो भी बन जाएगी और जड़ा वे मैं जाके अपनी ग्रोसरी भी कर आवांगी। इत्थे मुँह तो लगाया होया मास्क, समझ लो कि गर्मी जान वास्ते बनया होया मुँह तो कफन। तो जा रहे हैं जनाब असी ग्रोसरी करन वास्ते, मैं और सिदरा बार पार फीक आया होया सानू लैन वास्ते। अच्छा, मैंने किसी ने कमेंट किया होया सी आपके पास गाड़ी है तो आप गाड़ी पर क्यों नहीं जाती। भाई पेट्रोल बड़ा महंगा हैगा वे। दूसरा बाज़ार जान वास्ते मैं गड्डी नू कढ़ा फिर मैं जावां, तो मैं इस तरह नहीं करती। मैं गड्डी हमेशा इस्तेमाल करनी हाँ जो मैं आउट ऑफ सिटी जावा, यानी कि मैं मुल्तान गई हाँ या लाहौर गई हाँ, जिते भी जावा फिर गड्डी इस्तेमाल होंगी है। या तुसी अपने किधरे कोई फंक्शन है फैमिली का, किधरे जाना है या फ्रेंड्स वाले या लेडीज़ क्लब है उत्थे जाना है तो फिर वे, वरना बाज़ार में जाना होए तो मैं फिर रिक्शे पर ही जानी हाँ। तो रोज़ जनाब तुहानू दिखा रही हूँ मैं बाहर का व्यू। इंशाल्लाह तुहानू होम टूर भी मैं दवांगी बड़ी ही जल्दी, क्योंकि मैनू वो भी बड़े कमेंट्स ने कि आप ही होम टूर दें। तो तुहानू दवांगे जनाब असी जरूर होम टूर भी, मैं और सिदरा जा रहे हैं। सिदरा अगे अगे, सिदरा दियाँ ब्रेकां समझ लो कि फेल हुई ने, बड़ा तेज़ टुरदी सच्ची। मैं हैरान होनी हाँ कि छोटे होंदे असी भी यदि उम्र चेंज ही टुरदे होवे, हूँ अगर नहीं टुरिया जाता। तो जनाब बाहर खलोता है पारफीक, तो सूरज साहब भी खलोते हुए हैं कि आओ खजरा तुहानू तुहाडे नाल तो मैं निबड़ा। वैसे वाकई बहुत शदीद गर्मी है, इन्नी गर्मी है कि दसिया नहीं जा सकता। असी तो कमरे चू ही बाहर नहीं निकलते। मैं तो स्पैशली आ कमरे के कूलर लगाया होया वे, क्योंकि हजे कूलर नाल ना अंदर का मौसम बड़ा ठीक है। बंदा एवें एसी ला के अपने सिर पर बिजली के बिलों का बोझ पा के बह जाए खाम खा, तो जरा उ बेहतर है कि कूलर ना बड़ा अच्छा। मैं बल्कि राती भी दोपहरी भी मैं ठंड लगती है कूलर अगे, तो मैं कंबल लै लैनी हाँ। बड़े खूबसूरत माशाल्लाह जानवर जड़े ने गुजर रहे सन, कुरबानी वास्ते ही लोग लैके जा रहे हैं। असी जनाब इतने पहुँच चुके हैं इम्तियाज़ मॉल से। तो चलो जी अंदर एंटर होंने और चल गए असी अपनी जरूरत दिया चीज़ा लैनिया ने, दो चार चीज़ा ही ने बस वो लैने तो लैके तो फिर चलेंगे असी घर वापस। तो लो फिर सोनियो सजनो गल का टॉपिक करने शुरू। टॉपिक जड़ा वे मैं ਉਹ ਹਮੇਸ਼ਾ ਤੁਸੀਂ ਦੇਖਿਆ ਕਿ ਅਸੀਂ ਕੋਈ ਝਗੜਾਲੂ ਲੋਕ ਜਿਹੜੇ ਹਾਂ ਉਹ ਨਹੀਂ ਹੈਗੇ ਹਾਂ। ਗੱਲ ਨੂੰ ਕੂਲ ਹੋ ਕੇ ਸੁਣਨੇ ਹਾਂ, ਜਿੱਥੇ ਕੋਈ ਚੀਜ਼ ਬੁਰੀ ਲੱਗਦੀ ਹੈ ਉਹਨੂੰ ਕਹਿ ਦਿੰਦੇ ਹਾਂ। ਮਗਰ ਲੋਕਾਂ ਦੇ ਘਰਾਂ ਦੇ ਵਿੱਚ ਝਾਂਕਣਾ, ਇੰਤਸ਼ਾਰ ਫੈਲਾਉਣਾ ਜਿਹੜਾ ਵੇ ਉਹ ਇਹੋ ਜਿਹਾ ਕੰਮ ਸ਼ੁਕਰ ਮੇਰੇ ਮਾਲਕ ਦਾ ਕਿ ਨਾ ਸਾਨੂੰ ਆਉਂਦਾ ਨਾ ਅਸੀਂ ਕਰਨੇ ਹਾਂ। ਮੈਂ ਅੱਜ ਲਾਸਟ ਇਹ ਗੱਲ ਕਰਾਂਗੀ, ਉਸ ਤੋਂ ਬਾਅਦ ਮੈਂ ਨਹੀਂ ਕਰਨਾ ਚਾਹਾਂਗੀ, ਕਿਉਂਕਿ ਮੇਰਾ ਇਹ ਲੈਵਲ ਹੀ ਨਹੀਂ ਹੈ। ਮੇਰਾ ਇਹ ਲੈਵਲ ਨਹੀਂ ਹੈ ਕਿ ਮੈਂ ਇਸ ਟੋਪਿਕ 'ਤੇ ਆ ਕੇ ਗੱਲ ਕਰਾਂ। ਹਰ ਕੋਈ ਆਪਣਾ ਕੰਟੈਂਟ ਜਿੱਥੋਂ ਮਰਜ਼ੀ ਲੱਭਦਾ ਫਿਰੇ। ਮੈਨੂੰ ਅਗਰ ਕੋਈ ਕਹਿੰਦਾ ਹੈ ਕਿ ਮੈਂ ਪਲਵਸ਼ਾ ਜਾਂ ਹਿਨਾ ਦੇ ਗੱਲ ਕਰਨੀ ਆ, ਉਹਨਾਂ ਦੇ ਨਾਲ ਟੁਰਨੀ ਆ, ਤਾਂ ਦੇਖੋ ਮੈਂ ਤਾਂ ਉਹਨਾਂ ਦੀ ਫੈਮਿਲੀ ਮੈਂਬਰ ਹਾਂ। ਉਹ ਅੱਖਾਂ ਬੰਦ ਕਰਕੇ ਤਾਂ ਨਹੀਂ ਬੈਠੀਆਂ, ਕੰਨ ਬੰਦ ਤਾਂ ਨਹੀਂ ਨਾ, ਆਖਿਰਕਾਰ ਉਹ ਵੀ ਤਾਂ ਮੈਨੂੰ ਸੁਣ ਰਹੀਆਂ ਨੇ, ਮੈਨੂੰ ਦੇਖ ਰਹੀਆਂ ਨੇ, ਕਿਉਂਕਿ ਮੈਂ ਉਹਨਾਂ ਨੂੰ ਜਾਣਨੀ ਹਾਂ। ਜਿੱਥੇ ਮੈਂ ਕਿਸੇ ਨੂੰ ਜਾਣਨੀ ਹਾਂ, ਚਾਹੇ ਕੋਈ ਗੈਰ ਵੀ ਹੈ ਨਾ, ਮੇਰੀ ਆਦਤ ਹੈ, ਮੈਂ ਉਹਦੇ ਬਾਰੇ ਜ਼ਰੂਰ ਗਵਾਹੀ ਦੇਵਾਂਗੀ ਕਿ ਨਹੀਂ ਇਹ ਇਸ ਤਰ੍ਹਾਂ ਨਹੀਂ ਹੈ। ਕਿਉਂਕਿ ਤੁਸੀਂ ਕਿਸੇ ਨੂੰ ਅਗਰ ਜਾਣਦੇ ਹੋ ਨਾ, ਤਾਂ ਅਗਰ ਕਿਧਰੇ ਉਹਨੂੰ ਗਲਤ ਕਿਹਾ ਜਾ ਰਿਹਾ, ਉਹਨੂੰ ਬਦਨਾਮ ਕੀਤਾ ਜਾ ਰਿਹਾ, ਤਾਂ ਤੁਸੀਂ ਉਹਦੇ ਬਾਰੇ ਜ਼ਰੂਰ ਆਵਾਜ਼ ਉਠਾਓ। ਮਗਰ ਸੋਸ਼ਲ ਮੀਡੀਆ 'ਤੇ ਜਿੰਨਾ ਪਿੱਟ ਸਿਆਪਾ ਪਿਆ ਹੈ,
ਜਿਹੜਾ ਸੱਥਰ ਇਹਨਾਂ ਨੇ ਪਾਇਆ ਹੋਇਆ ਆਪਣਾ, ਮੈਂ ਕਹਿੰਦੀ ਹਾਂ ਉਹਦੀ ਮਿਸਾਲ ਕਿਧਰੇ ਨਹੀਂ ਮਿਲਦੀ ਹੈ। ਔਰ ਇਹ ਦੋ ਦਿਨ ਅਗਰ ਮੈਂ ਨਹੀਂ ਬੋਲੀ ਹਾਂ ਤਾਂ ਉਹ ਤਕਲੀਫ ਹੋ ਗਈ ਕਿ ਹਾਏ ਇਹ ਬੋਲ ਨਹੀਂ ਰਹੀ ਹੈ, ਇਹ ਨਹੀਂ ਬੋਲੇਗੀ ਤਾਂ ਅਸੀਂ ਕੰਟੈਂਟ ਕਿੱਥੋਂ ਲਵਾਂਗੇ, ਮੈਂ ਕਿੰਝ ਆਪਣੀ ਵੀਡੀਓ ਬਣਾਵਾਂਗੀ। ਦੇਖੋ ਵੀਡੀਓ ਬਣਾਉਣ ਜਾਂ ਕੰਟੈਂਟ ਵਾਸਤੇ ਬੜੀਆਂ ਸਾਰੀਆਂ ਚੀਜ਼ਾਂ ਨੇ। ਮੈਂ ਜਿਵੇਂ ਹੁਣ ਗਰੋਸਰੀ ਕਰਨ ਆਈ ਹਾਂ, ਬਹੁਤ ਸਾਰੀਆਂ ਚੀਜ਼ਾਂ ਹੋਣਗੀਆਂ, ਜਿਵੇਂ ਇਮਤਿਆਜ਼ ਮੋਲ ਹੈ, ਮੈਂ ਇੱਥੇ ਜਾਂਦੀ ਹਾਂ ਸ਼ੋਪਿੰਗ ਵਾਸਤੇ, ਕੀਮਤਾਂ ਦੀ ਪ੍ਰਾਈਸਿਸ ਕਿਧਰੇ ਜ਼ਿਆਦਾ ਵੀ ਹੁੰਦੀਆਂ ਨੇ, ਤੁਸੀਂ ਇਹਦੇ ਉੱਪਰ ਰਿਐਕਸ਼ਨ ਦਿਓ, ਤੁਸੀਂ ਲੋਕਾਂ ਦੀ ਤਵੱਜੋ, ਤੁਸੀਂ ਹਕੂਮਤ ਦੀ ਤਵੱਜੋ ਇਸ ਚੀਜ਼ ਵੱਲ ਦਿਲਵਾਓ ਕਿ ਜਨਾਬ ਇੱਥੇ ਚੀਜ਼ਾਂ ਮਹਿੰਗੀਆਂ ਫਰੋਖਤ ਹੋ ਰਹੀਆਂ ਨੇ, ਇਹਨਾਂ 'ਤੇ ਕੰਟਰੋਲ ਕੀਤਾ ਜਾਏ, ਆਵਾਮ 'ਤੇ ਬੋਝ ਨਾ ਪਾਇਆ ਜਾਏ। ਮਗਰ ਨਾ, ਇੱਥੇ ਤਾਂ ਉਹੀ ਗੰਦੀ ਮੁਹੱਲੇ ਵਾਲੀ ਜਿਹੜੀ ਫੱਫੇ ਕੁੱਟਣੀਆਂ ਦੀ ਸਿਆਸਤ ਅਤੇ ਉਹ ਚੱਲ ਰਹੀ ਹੈ ਕਿ ਵੀ ਉਹ ਦਰਾਣੀ ਇੰਝ ਅਤੇ ਉਹ ਜਿਠਾਣੀ ਇੰਝ, ਉਹ ਬੜੀ ਚੰਗੀ ਅਤੇ ਉਹ ਬੜੀ ਭੈੜੀ। ਦੇਖੋ ਪਲਵਸ਼ਾ ਨੂੰ UK 'ਚ ਰਹਿੰਦੇ ਹੋਏ ਹਾਂ, ਮੇਰਾ ਖਿਆਲ ਹੈ 29-30 ਈਅਰ ਹੋ ਚੁੱਕੇ ਨੇ, ਕਿਆ ਉਹਨੇ ਇੰਨੇ ਟਾਈਮ 'ਚ ਆਪਣੇ ਇਨਲੋਜ਼ ਦੀ ਕੋਈ ਖਿਦਮਤ ਨਹੀਂ ਕੀਤੀ ਹੋਏਗੀ? ਜਦੋਂ ਉਹਦੇ ਹਸਬੈਂਡ ਨੂੰ ਉਹਦੇ ਤੋਂ ਗਿਲਾ ਨਹੀਂ ਹੈ, ਉਹ ਆਪਣੇ ਹਸਬੈਂਡ ਦਾ, ਆਪਣੇ ਘਰ ਦਾ, ਆਪਣੇ ਬੱਚਿਆਂ ਦਾ, ਸਭ ਦੀ ਰਿਸਪੋਂਸਿਬਿਲਿਟੀ ਜਿਹੜੀ ਹੈ ਉਹਨੂੰ ਬੜੇ ਅੱਛੇ ਤਰੀਕੇ ਨਾਲ ਜਿਹੜਾ ਵੀ ਉਹ ਨਿਭਾ ਰਹੀ ਹੈ, ਅਤੇ ਅਗਰ ਉਹਦੀ ਦੇਵਰਾਨੀ ਦੇ ਨਾਲ ਉਹਦੇ ਇਨਲੋਜ਼ ਰਹਿ ਰਹੇ ਨੇ, ਅਤੇ ਉਹ ਅਗਰ ਉਹਨਾਂ ਦੀ ਕਰ ਰਹੀ ਹੈ ਲੁੱਕ ਆਫਟਰ, ਅਤੇ ਕਿਆ ਪਲਵਸ਼ਾ ਨੇ ਕਦੀ ਨਹੀਂ ਕੀਤੀ ਹੋਏਗੀ? ਯਾਨੀ ਕਿ ਸੋਸ਼ਲ ਮੀਡੀਆ 'ਤੇ ਆ ਕੇ ਇਹੋ ਜਿਹੀ ਗੱਲਾਂ ਕਰਨ ਦਾ ਮਕਸਦ ਕੀ ਹੈ? ਤੁਸੀਂ ਅਗਰ ਕਿਸੇ ਨੂੰ ਇੰਝ ਗੰਦਾ ਕਰਨਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਤਾਂ ਅੱਲਾਹ ਦੀ ਜ਼ਾਤ ਨਹੀਂ ਹੋਣ ਦਿੰਦਾ ਨਾ। ਅੱਲਾਹ ਦੀ ਜ਼ਾਤ ਤਾਂ ਬੜੀ ਗਫੁਰ ਰਹੀਮ ਹੈ। ਅੱਲਾਹ ਪਾਕ ਫਰਮਾਉਂਦੇ ਨੇ ਕਿ ਤੁਸੀਂ ਕਿਸੇ ਨੂੰ ਜ਼ਲੀਲ ਕਰਦੇ ਹੋ ਤਾਂ ਖੁਦ ਵੀ ਜ਼ਲੀਲ ਹੋਣ ਵਾਸਤੇ ਤਿਆਰ ਹੋ ਜਾਓ। ਅਤੇ ਇਹਦਾ ਮਤਲਬ ਹੈ ਕਿ ਫਿਰ ਇਹ ਲੋਕ ਆਪਣੀ ਤਿਆਰੀ ਰੱਖਣ ਕਿ ਅਸੀਂ ਵੀ ਇੰਝ ਜ਼ਲੀਲ ਹੋਣਾ। ਅਤੇ ਇੱਥੇ ਦੇਖੋ ਜਨਾਬ ਕਿੰਨੀਆਂ ਸੋਹਣੀਆਂ ਪਿਆਰੀਆਂ ਮੇਰੀਆਂ ਸਬਜ਼ੀਆਂ ਪਈਆਂ ਨੇ, ਬਸ ਮੈਂ ਇਹਨਾਂ ਨੂੰ ਵੇਖ ਕੇ ਖੁਸ਼ ਹੁੰਦੀ ਹਾਂ, ਇਹਨਾਂ ਨੂੰ ਵੇਖ ਕੇ ਮੈਂ ਖੁਸ਼ ਹੁੰਦੀ ਹਾਂ, ਖਾਂਦੀ ਬਹੁਤ ਘੱਟ ਵਾਂ। ਅਤੇ ਇਹ ਦੇਖੋ ਜਨਾਬ ਮੇਰੇ ਸੱਜਣ ਅਤੇ ਮੇਰੇ ਮਿੱਤਰ, ਹਾਏ ਪਾਵੇ ਵੀ ਪੇ ਇੱਥੇ ਪਾਏ ਵੀ ਪਏ ਨੇ, ਯਾਨੀ ਕਿ ਕਦਮ ਮੁਬਾਰਕ ਪਏ ਨੇ। ਔਰ ਇੱਥੇ ਮੈਂ ਇਮਤਿਆਜ਼ ਵਾਲਿਆਂ ਨਾਲ ਲੜ ਵੀ ਆਈ ਸਾਂ, ਮੈਂ ਕਿਹਾ ਵੀ ਤੁਸੀਂ, ਮੈਂ ਉੱਥੇ ਬਲਕਿ ਬੋਲੀ ਹਾਂ, ਮੈਂ ਕਿਹਾ ਤੁਸੀਂ ਜਿਹੜੇ ਪਾਏ ਰੱਖੇ ਨੇ, ਮੈਂ ਜਦੋਂ ਆਉਂਦੀ ਹਾਂ ਇਹੋ ਹੀ ਪਾਵੇ, ਅਖ ਨਹੀਂ ਜੀ ਇਹ ਤਾਂ ਨਵੇਂ ਆਏ ਨੇ, ਮੈਂ ਕਿਹਾ ਨਾ ਇਹ ਪੁਰਾਣੇ ਨੇ। ਫਿਰ ਚਿਕਨ ਪਿਆ ਸੀ, ਮੈਂ ਕਿਹਾ ਇੱਕ ਦਿਨ ਮੈਂ ਰਾਤੀ ਇੱਥੇ 10:30 ਅਸੀਂ ਆਏ ਹਾਂ, ਔਰ ਮੀਟ ਪਿਆ ਸੀ, ਉਹੀ ਮੀਟ ਤੁਸੀਂ ਨੈਕਸਟ ਡੇ ਵੀ ਫਰੋਖਤ ਕੀਤਾ। ਇਹੋ ਜਿਹੀ ਗੱਲਾਂ 'ਤੇ ਤੁਸੀਂ ਬੋਲੋ, ਆਵਾਜ਼ ਉਠਾਓ, ਕਿਧਰੇ ਆਵਾਮ ਨੂੰ ਰਿਲੀਫ ਮਿਲੇ। ਜਿਸ ਤਰ੍ਹਾਂ ਅਸੀਂ ਕਿਸਾਨ ਹੈਗੇ ਹਾਂ, ਅਸੀਂ ਸਾਡੇ ਨਾਲ ਜ਼ਿਆਦਤੀ ਹੋਈ ਹੈ, ਔਰ ਥੋੜ੍ਹੀ ਜਿਹੀ ਨਹੀਂ ਹੋਈ, ਬੇਇੰਤਹਾ ਹੋਈ ਹੈ। ਮੈਂ ਆਪਣੀ ਕਿਸਾਨ ਬਰਾਦਰੀ ਦੇ ਨਾਲ ਖੜ੍ਹੀ ਹੋਈ ਹਾਂ। ਇਹ ਵੇਖੋ ਜਿਵੇਂ ਮੱਛਲੀ ਬਰਫ਼ 'ਤੇ ਲੰਮੀ ਪਈ ਹੈ ਨਾ, ਅਸੀਂ ਕਿਸਾਨ ਵਿਚਾਰੇ ਵੀ ਇੰਝ ਧੁੱਪ 'ਚ ਲੰਮੇ ਪਏ ਹਾਂ, ਮਰ ਰਹੇ ਹਾਂ ਕਿ ਸਾਡੀ ਕਣਕ ਜਿਹੜੀ ਹੈ ਉਹ ਨਹੀਂ ਵਿਕੀ, ਸਾਡੀ ਕਣਕ ਨਹੀਂ ਖਰੀਦੀ ਗਈ। ਇਹੋ ਜਿਹੀ ਚੀਜ਼ਾਂ 'ਤੇ ਰਿਐਕਸ਼ਨ ਦਿਓ, ਕਿਸੇ ਵਾਸਤੇ ਆਵਾਜ਼ ਬੁਲੰਦ ਕਰੋ। ਰਾਈਟਸ 'ਤੇ ਬੋਲਣਾ ਸਭ ਦਾ ਹੱਕ ਹੈ, ਨਾ ਕਿ ਤੁਸੀਂ ਕਿਸੇ ਦੇ ਘਰ ਦੇ ਵਿੱਚ ਸਿੱਧੀਆਂ ਪੁੱਠੀਆਂ ਲੜਾਈਆਂ ਪਵਾਉਂਦੇ ਫਿਰੋ। ਇਨਸ਼ਾਅੱਲਾ ਮੇਰੇ ਸੋਹਣੇ ਹੋ ਸੱਜਣੋ, ਮੇਰੇ ਆਉਣ ਵਾਲੇ ਵਲੌਗ ਤੁਸੀਂ ਬੜੇ ਅੱਛੇ ਵੇਖੋਗੇ। ਕੋਸ਼ਿਸ਼ ਕਰਾਂਗੀ ਕਿ ਉਹਦੇ 'ਚ ਹਲਕਾ ਜਿਹਾ ਮਜ਼ਾਕ ਵੀ ਹੋਏ, ਕਿ ਪੁਰਾਣੀਆਂ ਗੱਲਾਂ ਵੀ ਹੋਣ, ਕੁਛ ਗੁਜ਼ਰੇ ਦਿਨ ਵੀ ਹੋਣ, ਕੁਛ ਸਹੇਲੀਆਂ ਦਾ ਜ਼ਿਕਰ ਵੀ ਕਰਾਂਗੀ। ਅਤੇ ਇੱਥੇ ਵੇਖੋ ਜਨਾਬ ਮੇਰੇ ਫੇਵਰੇਟ ਮਸ਼ਰੂਬਾਤ ਜਿਹੜੇ ਨੇ ਪਏ ਹੋਏ ਨੇ, ਮੇਰੇ ਬਚਪਨ 'ਚ ਅੰਮੀ ਲਿਆਉਂਦੇ ਹੁੰਦੇ ਸਨ ਸਕੁਆਇਸ਼,
ਔਰ ਇੱਥੇ ਇੱਕ ਕੁਇਸ ਸ਼ਰਬਤ ਪਿਆ ਜੋ ਕਿ ਮੇਰੀ ਚਾਚੀ ਜਿਹੜੇ ਨਾ ਜਿਨ੍ਹਾਂ ਨੂੰ ਮੈਂ ਅੰਮੀ ਕਹਿੰਦੀ ਹਾਂ ਉਹ ਸ਼ਾਮ ਨੂੰ ਮਸਜਿਦ ਵਿੱਚ ਇਸ ਸ਼ਰਬਤ ਦੀ ਇੱਕ ਬਾਲਟੀ ਬਣਾ ਕੇ ਅਤੇ ਭੇਜਦੇ ਹੁੰਦੇ ਸਨ। ਬਹੁਤ ਬੜੀ ਸਾਰੀ ਬਾਲਟੀ ਹੁੰਦੀ ਸੀ ਉਹਦੇ 'ਚ ਬਣਾ ਕੇ ਭੇਜਦੇ ਹੁੰਦੇ ਸਨ ਔਰ ਉਦੋਂ ਗ੍ਰੀਨ ਕਲਰ ਦਾ ਸ਼ਰਬਤ ਨਾ ਮੇਰੇ ਵਾਸਤੇ ਬੜੀ ਇੱਕ ਅਜੀਬ ਜਿਹੀ ਚੀਜ਼ ਸੀ ਕਿ ਉਹ ਹਰੇ ਰੰਗ ਦਾ ਸ਼ਰਬਤ ਵੀ ਹੁੰਦਾ ਵੇ ਅਤੇ ਅੰਮੀ ਮੇਰੇ ਅੱਲਾ ਬਖਸ਼ਿਸ਼ ਸਕੁਆਇਸ਼ ਮੇਰੇ ਵਾਸਤੇ ਲਿਆਉਂਦੇ ਹੁੰਦੇ ਸਨ ਕਿਉਂਕਿ ਮੈਨੂੰ ਨਾ ਜਾਮੇ ਸ਼ੀਰੀ ਯਰਬੋਫਜ਼ਾ ਚੰਗਾ ਨਹੀਂ ਸੀ ਲੱਗਦਾ ਅਤੇ ਫਿਰ ਸਰਦੀਆਂ 'ਚ ਅੰਮੀ ਖੁਦ ਬਣਾਉਂਦੇ ਸਨ ਕਿਨੂਆਂ ਦਾ ਸਕੁਆਇਸ਼ ਕਿਉਂਕਿ ਸਾਡਾ ਆਪਣੇ ਬਾਗ ਸੀ ਉੱਥੇ ਕਿਨੂੰ ਲੱਗੇ ਹੋਏ ਸਨ ਔਰ ਉੱਥੋਂ ਫਿਰ ਅੰਮੀ ਜਿਹੜਾ ਉਹ ਸਾਡੇ ਵਾਸਤੇ ਬਣਾ ਕੇ ਬੋਤਲਾਂ ਭਰ ਕੇ ਰੱਖਦੇ ਹੁੰਦੇ ਸਨ ਜੋ ਕਿ ਫਿਰ ਅਸੀਂ ਗਰਮੀਆਂ 'ਚ ਉਹਨਾਂ ਨੂੰ ਇਸਤੇਮਾਲ ਕਰਦੇ ਹੁੰਦੇ ਸਨ। ਅਤੇ ਲੋ ਜਨਾਬ ਅਸੀਂ ਗਰਮੀ ਦੇ ਮਾਰੇ ਮਰਾਏ ਖਫਦੇ ਹਫਾਏ ਘਰ ਆਏ, ਘਰ ਆ ਕੇ ਪੀਤਾ ਮੈਂ ਪਾਣੀ, ਉਸ ਤੋਂ ਬਾਅਦ ਮੈਂ ਕਿਹਾ ਜਨਾਬ ਫਟਾਫਟ ਬਣਾਇਆ ਜਾਏ ਚਿਕਨ ਪਲਾਓ। ਅੱਜ ਮੇਰਾ ਦਿਲ ਕਰ ਰਿਹਾ ਸੀ ਪਲਾਓ ਜਿਹੜਾ ਵੀ ਨਾ ਓਰੀਜਨਲ ਤਰੀਕੇ ਨਾਲ ਬਣਾਵਾਂ। ਓਰੀਜਨਲ ਮੀਨਸ ਕੀ ਕਿ ਜਿਸ ਤਰ੍ਹਾਂ ਪਿਆਜ਼ ਨੂੰ ਬਰਾਊਨ ਕੀਤਾ ਜਾਂਦਾ ਹੈ ਉਂਝ ਕਰਕੇ ਅਤੇ ਅਸੀਂ ਪਲਾਓ ਬਣਾਈਏ, ਪਿਆਜ਼ਾਂ ਦਾ ਰੰਗ ਕੱਢੀਏ ਤਾਂ ਕਿ ਚਾਵਲਾਂ 'ਤੇ ਉਹਨਾਂ ਦਾ ਰੰਗ ਆਏ। ਨਾਲ ਬਣ ਰਿਹਾ ਸੀ ਆਲੂ ਗੋਸ਼ਤ ਦਾ ਸਾਲਨ। ਆਲੂ ਗੋਸ਼ਤ ਦਾ ਸਾਲਨ ਜਿਹੜਾ ਵੀ ਉਹ ਮੈਂ ਕਿਧਰੇ ਭੇਜਣਾ ਸੀ ਔਰ ਚਿਕਨ ਪਲਾਓ ਅਸੀਂ ਬਣਾਇਆ ਆਪਣੇ ਵਾਸਤੇ ਕਿਉਂਕਿ ਅੱਜ ਕੱਲ੍ਹ ਨਾ ਰੋਟੀ ਖਾਣ ਨੂੰ ਜ਼ਿਆਦਾ ਦਿਲ ਨਹੀਂ ਕਰਦਾ, ਬਸ ਇਹੋ ਹੀ ਦਿਲ ਕਰਦਾ ਕਿ ਲੱਸੀ ਪੀਵੀ ਜਾਓ ਨਮਕ ਵਾਲੀ ਪਤਲੀ ਠੰਡੀ ਠਾਰ ਅਤੇ ਬਸ ਹੋਰ ਕੁਛ ਨਾ ਲੱਭੇ ਖਾਣ ਨੂੰ। ਅਤੇ ਅੱਜ ਸੁਬਹਾ ਦੀ ਜ਼ਰਾ ਤਬੀਅਤ ਵੀ ਮੇਰੀ ਡਾਊਨ ਜਿਹੀ ਹੋਈ ਹੈ, ਐਵੇਂ ਚੱਕਰ ਜੇ ਔਰ ਬੀ ਪੀ ਪਤਾ ਨਹੀਂ ਲੋ ਹੋਏ ਕਿਲਾ ਜਾਣੇ ਕੀ ਮਸਲਾ ਆਵੇ ਕੋਈ ਸਮਝ ਨਹੀਂ। ਮੈਂ ਤਾਂ ਹੁਣ ਨਾ ਜਾਂਦੀ ਹਾਂ ਡਾਕਟਰਾਂ ਕੋਲ ਅਤੇ ਨਾ ਖਾਂਦੀ ਹਾਂ ਔਰ ਦਵਾਈਆਂ ਖਾ ਖਾ ਕੇ ਮੈਂ ਤਾਂ ਪਾਗਲ ਹੋ ਗਈ ਹਾਂ, ਉਹ ਦਵਾਈਆਂ ਖਾ ਕੇ ਪੇਟ ਭਰ ਜਾਂਦਾ ਵੇ। ਅਤੇ ਬਾਰਾਂ ਅੱਲਾ ਮੀਆਂ ਸਭ ਨੂੰ ਸਿਹਤ ਤੰਦਰੁਸਤੀ ਵਾਲੀ ਜ਼ਿੰਦਗੀ ਦੇਵੇ, ਸਿਹਤ ਹੈ ਵੇ ਤਾਂ ਸਭ ਕੁਛ ਹੈ ਵੇ, ਜੇ ਇਨਸਾਨ ਦੀ ਸਿਹਤ ਨਹੀਂ ਨਾ ਤਾਂ ਕੁਛ ਵੀ ਨਹੀਂ ਹੈ। ਅਤੇ ਇਹ ਜਿਹੜੇ ਲੜਾਈਆਂ ਅਤੇ ਫਸਾਦ ਨੇ ਲੋਕਾਂ ਦੇ ਘਰਾਂ 'ਚ ਅੱਗਾਂ ਲਾਈਆਂ ਹੋਈਆਂ ਨੇ, ਇੱਧਰ ਦੀਆਂ ਗੱਲਾਂ ਉੱਧਰ, ਉੱਧਰ ਦੀਆਂ ਇੱਧਰ, ਗੱਲ ਕੁਛ ਹੁੰਦੀ ਉਹਦੀ ਬਣ ਕੁਛ ਜਾਂਦੀ ਹੈ। ਜਿਹੜਾ ਮੇਰੇ ਉੱਤੇ ਇਲਜ਼ਾਮ ਥੋਪਿਆ ਗਿਆ ਗੋਰਿਆਂ ਵਾਲਾ, ਮੈਂ ਤਾਂ ਹੈਰਾਨ ਹਾਂ ਸੁਭਾਨ ਅੱਲਾ ਇਹੋ ਜਿਹੀਆਂ ਬੁੱਢੀਆਂ, ਅਤੇ ਉਹਨਾਂ ਨੂੰ ਸ਼ਰਮ ਵੀ ਨਹੀਂ ਆਉਂਦੀ ਗੱਲ ਕਰਦੇ ਹਾਂ ਕਿ ਮੇਰੀ ਵੀਡੀਓ 'ਤੇ ਜਾ ਕੇ ਲੋਕ ਸੁਣ ਸਕਦੇ ਨੇ ਕਿ ਮੈਂ ਉਹਦੇ 'ਚ ਕੀ ਗੱਲ ਕੀਤੀ ਹੈ। ਫਿਰ ਉਸ ਗੱਲ ਨੂੰ ਇੱਕ ਹੋਰ ਰੰਗ ਦੇ ਦਿੱਤਾ ਗਿਆ, ਠੀਕ ਹੈ ਨਾ। ਅਤੇ ਬਹਰਹਾਲ ਜਿਨ੍ਹਾਂ ਨੂੰ ਤੂੰ ਸੁਣਾ ਰਹੀ ਹੈ ਨਾ ਉਹਨਾਂ ਨੂੰ ਸਾਰਾ ਹੀ ਪਤਾ ਹੈ ਕਿ ਕੌਣ ਕੀ ਔਰ ਕੀ ਕਹਿ ਰਿਹਾ ਅਤੇ ਕੀ ਨਹੀਂ ਕਹਿ ਰਿਹਾ। ਬਹਰਹਾਲ ਜੀ ਅੱਲਾ ਦੀ ਜ਼ਾਤ ਫਿਤਨਾ ਪਰਸਤ ਔਰਤਾਂ ਤੋਂ ਸਾਨੂੰ ਬਚਾਈ ਰੱਖੇ, ਕਿਉਂਕਿ ਮੈਂ ਤਾਂ ਇਹਨਾਂ ਤੋਂ ਵੇਖ ਕੇ ਨਾ ਹੁਣ ਇਹੋ ਹੀ ਸੋਚ ਲਿਆ ਕਿ ਇਹ ਘਰਾਂ 'ਚ ਅੱਗ ਲਾਉਣ ਵਾਲੀਆਂ ਔਰਤਾਂ ਨੇ, ਪਤਾ ਨਹੀਂ ਇਹਨਾਂ ਦੇ ਸਹੁਰਿਆਂ ਦਾ ਕੀ ਹਾਲ ਹੋਇਆ ਹੋਣਾ, ਪਤਾ ਨਹੀਂ ਇਹਨਾਂ ਦੀ ਦਰਾਣੀਆਂ ਜਠਾਣੀਆਂ ਦੀ ਆਪਸ 'ਚ ਕੀ ਬਣਦੀ ਹੋਏਗੀ। ਯਕੀਨ ਮੰਨੋ ਕਿ ਅਸੀਂ ਮੈਂ ਸਾਰਾ ਮੇਰੇ ਇਨਲੋਜ਼ 'ਚ ਮੇਰੀਆਂ ਦਰਾਣੀਆਂ ਜਠਾਣੀ ਸਾਡਾ ਸਭ ਦਾ ਬੜਾ ਪਿਆਰ ਸੀ, ਕਿਧਰੇ ਕੋਈ ਐਸੀ ਗੱਲ ਨਹੀਂ ਸੀ। ਮੈਂ ਆਪਣੀ ਅੰਮੀ ਕੋਲ ਰਹਿੰਦੀ ਸਾਂ, ਮੈਂ ਇਨਲੋਜ਼ ਜਾਣਾ ਅਤੇ ਮੈਂ ਆਪਣੀ ਦਰਾਣੀਆਂ ਨੂੰ ਕਹਿਣਾ ਜਾਓ ਤੁਸੀਂ ਆਪਣਾ ਫਿਰੋ ਟੁਰੋ, ਮੈਂ ਆਈ ਹਾਂ ਨਾ ਆਪੀ ਹਾਂਡੀ ਰੋਟੀ ਮੈਂ ਕਰ ਲੈਂਦੀ ਹਾਂ। ਹਾਲਾਂਕਿ ਮੈਨੂੰ ਵਿਚਾਰੀਆਂ ਕਰਨ ਵੀ ਨਹੀਂ ਸਨ ਦਿੰਦੀਆਂ, ਮਗਰ ਮੈਂ ਸ਼ੌਕ ਨਾਲ ਕਰਦੀ ਸਾਂ ਕਿਉਂਕਿ ਮੇਰੇ ਹੱਥ ਦਾ ਪੱਕਾ ਸਾਰੇ ਖਾਂਦੇ ਹੁੰਦੇ ਸਨ। ਅਤੇ ਲਿਹਾਜ਼ਾ ਅਸੀਂ ਤਾਂ ਜੀ ਪਿਆਰ ਹੀ ਵੰਡਿਆ ਘਰਾਂ ਦੇ ਵਿੱਚ, 100 ਗੱਲਾਂ ਹੋ ਗਈਆਂ ਨੇ ਕਦੀ ਚੁੱਕ ਕੇ ਆਪਣੇ ਮਾਂ ਪਿਓ ਨਹੀਂ ਸਨ ਜਾ ਕੇ ਕੀਤੀਆਂ, ਸਾਡੇ ਤਾਂ ਘਰਾਂ ਦੀ ਇਹ ਤਰਬੀਅਤ ਹੈ। ਮਗਰ ਜੋ ਕੁਛ ਮੈਂ ਦੇਖ ਰਹੀ ਹਾਂ ਕਿ ਅੱਗ ਕਿੰਝ ਲਾਈ ਜਾ ਰਹੀ ਹੈ ਔਰ ਕਿਹੜੇ ਮਾਸਟਰ ਲੋਕ ਨੇ ਅੱਗ ਲਾਉਣ ਦੇ ਵਿੱਚ, ਅੱਲਾ ਹੀ ਮਾਫ਼ ਕਰੇ ਬਈ, ਅੱਲਾ ਦੀ ਪਨਾਹ ਮੇ ਇਹੋ ਜਿਹੇ ਲੋਕਾਂ ਦੇ ਵਿੱਚ। ਔਰ ਬਹੁਤ ਸਾਰੇ ਭੈਣਾਂ ਭਰਾਵਾਂ ਦੇ ਕਮੈਂਟਸ ਆਏ ਹੋਏ ਨੇ, ਬਸ ਕੀ ਕਰਾਂ ਮੈਨੂੰ ਟਾਈਮ ਵੀ ਨਹੀਂ ਲੱਗ ਰਿਹਾ। ਇਨਸ਼ਾਅੱਲਾ ਇਨਸ਼ਾਅੱਲਾ ਕਿ ਮੇਰਾ ਪ੍ਰੋਮਿਸ ਤੁਹਾਡੇ ਨਾਲ ਕਿ ਮੈਂ ਕੱਲ੍ਹ ਤੁਹਾਡੇ ਤਮਾਮ
ਕਮੈਂਟਸ ਦਾ ਮੈਂ ਜਵਾਬ ਦੇਵਾਂਗੀ। ਬਾਕੀ ਫਿਰ ਮੈਂ ਕਹਾਂਗੀ ਕਿ ਤੁਸੀਂ ਸਭ ਮੈਨੂੰ ਇੰਨਾ ਪਿਆਰ ਦੇ ਰਹੇ ਹੋ, ਇੰਨੀ ਇੱਜ਼ਤ ਦੇ ਰਹੇ ਹੋ, ਬਹੁਤ ਬਹੁਤ ਸ਼ੁਕਰੀਆ। ਅੱਲਾਹ ਤਾਲਾ ਤੁਹਾਨੂੰ ਸਭ ਨੂੰ ਇਸੇ ਤਰ੍ਹਾਂ ਜਿੰਦਾ ਪਿਆਰ ਮੈਨੂੰ ਦਿੰਦੇ ਹੋ, ਅੱਲਾਹ ਕਰੇ ਉਹ ਤੁਹਾਡੇ ਸਭ ਦੀ ਕਿਸਮਤ 'ਚ ਵੀ ਹੋਏ। ਜੋ ਇੱਜ਼ਤ ਮੈਨੂੰ ਦੇ ਰਹੇ ਹੋ ਉਹ ਅੱਲਾਹ ਤੁਹਾਨੂੰ ਇਸ ਤੋਂ ਵੱਧ ਕੇ ਇੱਜ਼ਤ ਦੇਵੇ। ਬਸ ਇਹੋ ਕੁਛ ਹੈ ਜੋ ਅਸੀਂ ਦੁਨੀਆ 'ਤੇ ਛੋੜ ਜਾਵਾਂਗੇ, ਤੁਹਾਡਾ ਇਖਲਾਕ ਹੈ। ਔਰ ਇਖਲਾਕ ਅੱਛਾ ਹੁੰਦਾ ਹੈ ਨਾ ਤਾਂ ਲੋਕ ਯਾਦ ਵੀ ਕਰਦੇ ਨੇ, ਜੇ ਇਖਲਾਕ ਹੀ ਚੰਗਾ ਨਾ ਹੋਵੇ ਤਾਂ ਕਿਸੇ ਨੇ ਸਾਨੂੰ ਕੀ ਯਾਦ ਕਰਨਾ ਹੋਵੇ। ਅਤੇ ਮੈਂ ਕੱਲ੍ਹ ਲੇਟੀ ਲੇਟੀ ਸੋਚ ਰਹੀ ਸਾਂ ਕਿ ਮੇਰੇ ਮਾਮੂ ਦੀ ਕਾਲ ਮੈਨੂੰ ਆਈ, ਮੇਰੀ ਖਾਲਾ ਦਾ ਫੋਨ ਮੈਨੂੰ ਆਉਂਦਾ ਹੁੰਦਾ ਵੇ, ਔਰ ਆਪਣੇ ਸਾਰੇ ਭੈਣ ਭਰਾਵਾਂ ਦੀ ਕਾਲ ਜਾਂਦੀਆਂ ਨੇ, ਸਭ ਹਾਲ ਅਹਿਵਾਲ ਪੁੱਛਦੇ ਨੇ, ਔਰ ਦਿਲ ਇੰਨਾ ਖੁਸ਼ ਹੁੰਦਾ, ਇੰਨਾ ਖੁਸ਼ ਹੁੰਦਾ ਕਿ ਕੋਈ ਸੋਚ ਵੀ ਨਹੀਂ ਸਕਦਾ। ਵਾਕਈ ਜਿਹੜੇ ਘਰ ਦੇ ਵੱਡੇ ਨੇ ਨਾ, ਰੌਣਕਾਂ ਘਰਾਂ ਦੀਆਂ, ਉਹਨਾਂ ਦੇ ਨਾਲ ਨੇ। ਔਰ ਇੱਕ ਗੱਲ ਹੋਰ ਕਰਦੀ ਚੱਲਾਂ, ਭੈਣਾਂ ਭਰਾਵਾਂ ਦਾ ਪਿਆਰ ਬਹੁਤ ਬੜੀ ਨਿਮਤ ਹੈ, ਬਹੁਤ ਬੜੀ ਨਿਮਤ ਹੈ। ਕੱਲ੍ਹ ਕਿਸੇ ਐਨ ਔਰਤ ਨੇ ਇੱਕ ਗੱਲ ਕੀਤੀ ਕਿ ਉਹ ਤਾਂ ਹਰ ਵੇਲੇ ਭੈਣਾਂ ਦਾ ਹੀ ਜ਼ਿਕਰ ਕਰਦੀ ਰਹਿੰਦੀ ਹੈ, ਅੱਬੂ ਜੀ ਅਤੇ ਅੰਮੀ ਜੀ ਅਤੇ ਬਾਈ ਜੀ ਅਤੇ ਅਲੀਨਾ। ਜਿਵੇਂ ਉਹਦੇ ਬੋਲਣ ਦਾ ਅੰਦਾਜ਼ ਸੀ ਨਾ, ਉਹਦੇ ਅੰਦਾਜ਼ 'ਚ ਇੰਨਾ ਹਸਦ ਸੀ ਕਿ ਮੈਂ ਬਿਆਨ ਨਹੀਂ ਕਰ ਸਕਦੀ। ਔਰ ਮੈਂ ਕਹਿੰਦੀ ਹਾਂ ਦੁਨੀਆ 'ਤੇ ਬੜੇ ਖੁਸ਼ਨਸੀਬ ਲੋਕ ਨੇ ਜਿਨ੍ਹਾਂ ਦਾ ਭੈਣ ਭਰਾਵਾਂ ਦਾ ਆਪਸ 'ਚ ਇੰਨਾ ਪਿਆਰ ਹੈ, ਇੰਨਾ ਪਿਆਰ ਹੈ ਕਿ ਲੋਕ ਉਹਨਾਂ ਦੀਆਂ ਮਿਸਾਲਾਂ ਦਿੰਦੇ ਨੇ। ਅਤੇ ਬਾਕੀ ਰਹਿ ਗਈ ਸੱਸ ਸਹੁਰਿਆਂ ਦੀ ਗੱਲ, ਅਤੇ ਅਸੀਂ ਧੀਆਂ ਵਿਆਹ ਕੇ ਜਦੋਂ ਅਗਲੇ ਘਰਾਂ 'ਚ ਜਾਂਦੀ ਹਾਂ, ਜਨਾਜ਼ੇ ਉੱਥੋਂ ਹੀ ਆਉਂਦੇ ਨੇ। ਮਾਂ ਬਾਪ ਦੀ ਤਾਂ ਉੱਨੀ ਖਿਦਮਤ ਕਰ ਹੀ ਨਹੀਂ ਪਾਉਂਦੇ ਅਸੀਂ ਜਿੰਨੀ ਅਸੀਂ ਆਪਣੇ ਸਸੁਰਾਲ ਵਾਲਿਆਂ ਦੀ ਕਰਦੇ ਹਾਂ। ਅਤੇ ਦੇਖੋ ਜਦੋਂ ਮਾਂ ਦੁਨੀਆ ਤੋਂ ਚਲੀ ਗਈ ਤਾਂ ਇੱਕ ਹਰ ਵੇਲੇ ਦਾ ਤੜਕਾ ਹੀ ਲੱਗਾ ਰਹਿ ਜਾਂਦਾ ਨਾ ਕਿ ਹਾਏ ਪਰਦੇਸ 'ਚ ਬੈਠੇ ਹਾਂ, ਪਿੱਛੇ ਦੀ ਖੈਰ ਹੋਵੇ, ਅੱਲਾ ਮੀਆਂ ਪਿੱਛੋਂ ਕੋਈ ਇਹੋ ਜਿਹੀ ਖਬਰ ਨਾ ਆਵੇ। ਯਕੀਨ ਕਰੋ ਮੇਰਾ ਭਰਾ ਪਰਦੇਸ ਗਿਆ ਹੈ ਨਾ, ਅਤੇ ਮੈਂ ਰੋਜ਼ ਰਾਤ ਨੂੰ ਅੱਖ ਖੁੱਲ੍ਹ ਜਾਏ ਨਾ ਅਚਾਨਕ, ਤਾਂ ਕਹਿੰਦੀ ਅੱਲਾ ਮੀਆਂ ਉਹਦੀ ਖੈਰ ਹੋਵੇ, ਅੱਲਾ ਮੀਆਂ ਨੂੰ ਹਰ ਤਕਲੀਫ ਪਰੇਸ਼ਾਨੀ ਤੋਂ ਬਚਾਈ, ਅੱਲਾ ਮੈਨੂੰ ਕਦੀ ਉਹਦੇ ਵੱਲੋਂ ਕੋਈ ਇਹੋ ਜਿਹੀ ਖਬਰ ਨਾ ਆਵੇ, ਅੱਲਾ ਮੀਆਂ ਸਭ ਦੀ ਖੈਰ ਹੋਵੇ। ਮਗਰ ਫਿਤਨਾ ਪਸੰਦ ਲੋਕ ਉਹਨਾਂ ਨੂੰ ਇਹ ਵੀ ਬਰਦਾਸ਼ਤ ਨਹੀਂ, ਉਹ ਕੰਮ ਨੂੰ ਚੁੱਕ ਰਹੇ ਨੇ ਕਿ ਜਨਾਬ ਪਲਵਸ਼ਾ ਜਿਹੜੀ ਹੈ ਉਹ ਆਪਣੇ ਪੇਰੈਂਟਸ ਦਾ ਜਾਂ ਆਪਣੀਆਂ ਭੈਣਾਂ ਦਾ ਜ਼ਿਕਰ ਜਿਹੜਾ ਵੇ ਉਹ ਕਿਉਂ ਕਰਦੀ ਹੈ। ਕੀ ਅਗਲੇ ਘਰ ਜਦੋਂ ਜਾਈਦਾ ਤਾਂ ਪਿਛਲਿਆਂ ਨੂੰ ਮਾਰ ਕੇ ਜਾਈਦਾ ਕਿ ਮਾਂ ਪਿਓ ਮਰ ਗਏ ਨੇ, ਭੈਣਾਂ ਭਰਾ ਹੈ ਹੀ ਕੋਈ ਨਹੀਂ ਨੇ, ਬਸ ਹੁਣ ਜੋ ਹੀ ਹੈ ਨਾ ਉਹ ਅਗਲਾ ਪਾਸਾ ਹੀ ਹੈ। ਨਹੀਂ, ਇਸ ਤਰ੍ਹਾਂ ਜ਼ਿੰਦਗੀ ਜਿਹੜੀ ਹੈ ਉਹ ਨਹੀਂ ਗੁਜ਼ਰਦੀ, ਇਸ ਤਰ੍ਹਾਂ ਨਹੀਂ ਹੋ ਸਕਦਾ। ਇਹ ਰਿਸ਼ਤੇ ਹੀ ਐਡੇ ਪਿਆਰੇ ਨੇ, ਮੇਰੀਆਂ ਤਾਂ ਕਜ਼ਨਾਂ ਨੇ ਨਾ, ਮੇਰੀਆਂ ਤਾਂ ਮਾਸੀਆਂ ਨੇ, ਅਤੇ ਮੈਂ ਡੇਲੀ ਉਹਨਾਂ ਦਾ ਤਕਰੀਬਨ ਮੈਂ ਜ਼ਿਕਰ ਕਰਨੀ ਹਾਂ ਸਭ ਦਾ। ਮੈਂ ਜਿੱਥੇ ਆਪਣੀ ਅੰਮੀ ਦਾ ਜ਼ਿਕਰ ਕਰਨੀ ਹਾਂ ਉੱਥੇ ਆਪਣੀਆਂ ਖਾਲਾਵਾਂ ਦਾ ਜ਼ਿਕਰ ਵੀ ਕਰਨੀ ਹਾਂ। ਸਹੁਰਿਆਂ ਤੋਂ ਬਗੈਰ ਵੀ ਗੁਜ਼ਾਰਾ ਨਹੀਂ ਅਤੇ ਪੇਕਿਆਂ ਤੋਂ ਬਗੈਰ ਵੀ ਗੁਜ਼ਾਰਾ ਨਹੀਂ। ਸਹੁਰੇ ਚੰਗੇ ਹੋਣ ਜਾਂ ਮੰਦੇ ਹੋਣ, ਜਨਾਜ਼ੇ ਤਾਂ ਸਾਡੇ ਉਹਨਾਂ ਘਰਾਂ ਦੇ ਵਿੱਚੋਂ ਹੀ ਨਿਕਲਦੇ ਨੇ। ਮਗਰ ਅੱਗ ਲਾਉਣ ਵਾਲੀਆਂ ਔਰਤਾਂ ਨੂੰ ਮੈਂ ਇਹ ਜ਼ਰੂਰ ਕਹਾਂਗੀ ਕਿ ਮਿਹਰਬਾਨੀ ਕਰੋ, ਜ਼ਰਾ ਥੋੜ੍ਹੀ ਅੱਗ ਜਿਹੜੀ ਹੈ ਨਾ ਉਹ ਲਾਇਆ ਕਰੋ। ਬਹਰਹਾਲ ਮੈਂ ਆਇੰਦਾ ਤੋਂ ਬਾਅਦ ਕਿਸੇ ਗੱਲ 'ਤੇ ਕੋਈ ਗੱਲ ਨਹੀਂ ਕਰਾਂਗੀ, ਕਿਉਂਕਿ ਮੈਨੂੰ ਹੁਣ ਇਹ ਵੇਖਣਾ ਹੈ ਕਿ ਹੁਣ ਕਿਹਦੇ 'ਤੇ ਕੰਟੈਂਟ ਬਣਨਗੇ। ਠੀਕ ਹੈ, ਜਿੰਨੀ ਬੁਰਾਈ ਕਰ ਸਕਦੇ ਹੋ ਨਾ ਤੁਸੀਂ ਲੋਕ ਉਹ ਕਰੋ, ਕਿਉਂਕਿ ਤੁਹਾਡੇ ਕੋਲ ਬੁਰਾਈ ਤੋਂ ਸਿਵਾ ਕੁਛ ਹੈ ਹੀ ਕੋਈ ਨਹੀਂ। ਤੁਸੀਂ ਲੋਕਾਂ ਨੂੰ ਮੈਸੇਜ ਹੀ ਕਨਵੇ ਕਰ ਰਹੇ ਹੋ ਕਿ ਉਹ ਦਰਾਣੀ ਜਿਹੜੀ ਹੈ ਉਹਨੇ ਜਿਹੜੀ ਹੈ ਉਹ ਇੰਝ ਕਰ ਰਹੀ ਹੈ, ਅਤੇ ਜਿਠਾਣੀ ਇੰਝ ਕਰ ਰਹੀ ਹੈ, ਫਲਾਣ ਇੰਝ ਕਰ ਰਿਹਾ ਅਤੇ ਫਲਾਣ ਇੰਝ ਕਰ ਰਿਹਾ ਵੇ। ਲੋਕਾਂ ਦੇ ਘਰਾਂ 'ਚ ਝਾਂਕਣਾ ਇਹ ਵੀ ਗੁਨਾਹ ਹੈ, ਇਹਦਾ ਜ਼ਿਕਰ ਮੈਂ ਨਹੀਂ ਕਰ ਰਹੀ, ਇਹਦਾ ਜ਼ਿਕਰ ਤਾਂ ਕੁਰਾਨ ਦੇ ਵਿੱਚ ਵੇ।
ਠੀਕ ਹੈ, ਔਰ ਕਿਧਰੇ ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ, ਸਭ ਅਮਨ ਅਮਾਨ ਸ਼ਾਂਤੀ ਨਾਲ ਰਹਿ ਰਹੇ ਨੇ, ਮਗਰ ਚੰਦ ਲੋਕਾਂ ਨੂੰ ਭਾਈ ਬਹੁਤ ਤਕਲੀਫ ਹੈ, ਉਹਨਾਂ ਨੂੰ ਪ੍ਰੋਬਲਮ ਇੰਨੀ ਹੈ ਕਿ ਉਹ ਹੋਏ ਪਲਵਸ਼ਾ ਔਰ ਉਹਦੀ ਦੇਵਰਾਨੀ ਦੀ ਆਪਸ 'ਚ ਮੁਹੱਬਤ ਕਿਉਂ ਹੈ, ਉਹਦੀ ਦੇਵਰਾਨੀ ਬੜੀ ਚੰਗੀ ਹੈ, ਯਾਨੀ ਕਿ ਉਹਦੀ ਦੇਵਰਾਨੀ ਨੂੰ ਇਹ ਪੁਸ਼ਅਪ ਕੀਤਾ ਜਾ ਰਿਹਾ, ਉਹਦੀ ਦੇਵਰਾਨੀ ਬੜੀ ਚੰਗੀ ਕੁੜੀ ਹੈ ਔਰ ਬੜੀ ਸਿਆਣੀ ਹੈ, ਉਹ ਤੁਹਾਡੀਆਂ ਗੱਲਾਂ 'ਚ ਨਹੀਂ ਆਉਂਦੀ, ਉਹਨਾਂ ਨੇ ਇੱਕ ਦੂਜੇ ਨਾਲ ਵਕਤ ਗੁਜ਼ਾਰਿਆ, ਉਹਨਾਂ ਨੂੰ ਇੱਕ ਦੂਸਰੇ ਦਾ ਪਤਾ ਆਵੇ, ਠੀਕ ਹੈ, ਗੱਲ ਉਨੀ ਕਰੋ ਜਿੰਨੀ ਹੁੰਦੀ ਹੈ, ਗੱਲ ਨੂੰ ਵਧਾ ਚੜਾ ਕੇ ਬਿਆਨ ਕਰਨਾ ਇਹ ਕੋਈ ਇਨਸਾਨੀਅਤ ਨਹੀਂ। ਇੱਥੇ ਵੇਖੋ ਜਨਾਬ, ਸਾਡਾ ਫੇਵਰੇਟ ਆਲੂ ਗੋਸ਼ਤ ਹੋ ਰਿਹਾ ਤਿਆਰ। ਅੱਛਾ, ਮੈਂ ਇਹ ਭੇਜ ਕਿੱਥੇ ਰਹੀ ਹਾਂ ਆਲੂ ਗੋਸ਼ਤ, ਮੇਰੇ ਮਿਲਣ ਵਾਲੇ ਨੇ ਔਰ ਉਹਨਾਂ ਦਾ ਬੱਚਾ ਐਡਮਿਟ ਹੋਸਪਿਟਲ, ਅਤੇ ਮੈਂ ਇਹ ਖਾਣਾ ਜਿਹੜਾ ਵੇ ਆਲੂ ਗੋਸ਼ਤ ਦੇ ਨਾਲ ਰੋਟੀਆਂ ਨੇ, ਨਾਲ ਅਸੀਂ ਜਿਹੜਾ ਵੇ ਉਹ ਕੀ ਕਹਿੰਦੇ ਨੇ ਥੋੜ੍ਹਾ ਫਰੂਟ ਹੈ, ਨਾਲ ਪਾਣੀ ਠੰਡਾ ਦਾ ਕੂਲਰ ਇਹ ਬਣਾ ਕੇ ਅਤੇ ਮੈਂ ਹੋਸਪਿਟਲ ਭਿਜਵਾਉਣਾ ਵੇ, ਤਾਂ ਕਿ ਉਹ ਸਾਰੇ ਵਿਚਾਰੇ ਖਾਣਾ ਸਕੂਨ ਨਾਲ ਖਾ ਸਕਣ, ਬਜਾਏ ਕਿ ਉਹਨਾਂ ਦਾ ਘਰ ਬਹੁਤ ਦੂਰ ਹੈ ਉੱਥੋਂ ਕੋਲ ਲੈ ਕੇ ਆਉਂਦਾ, ਅਤੇ ਫਿਰ ਭੈਣ ਭਰਪੀ ਅਤੇ ਰਿਸ਼ਤੇਦਾਰੀ ਕਿਸ ਗੱਲ ਦੀ ਜੋ ਬੰਦਾ ਕਿਸੇ ਨੂੰ ਪੁੱਛ ਵੀ ਨਾ ਸਕੇ। ਅਤੇ ਇਹ ਜਨਾਬ ਮੈਂ ਉਹਨਾਂ ਵਾਸਤੇ ਬਣਾ ਰਹੀ ਹਾਂ, ਵੈਸੇ ਆਲੂ ਗੋਸ਼ਤ ਮੇਰਾ ਵੀ ਬੜਾ ਫੇਵਰੇਟ ਹੈ, ਪਰ ਮੇਰਾ ਤਾਂ ਮੇਰਾ ਬਸ ਜਿਹੜੀ ਸ਼ਾਇਦ ਗੋਸ਼ਤ ਹੋਵੇ ਨਾ ਉਹੀ ਫੇਵਰੇਟ ਹੈ, ਅਤੇ ਮੈਂ ਜਦੋਂ ਚਾਟ ਬਣਾਉਂਦੀ ਹਾਂ ਤਾਂ ਉਦੋਂ ਮੈਨੂੰ ਸਨਾ ਜੀ ਬੜੇ ਯਾਦ ਆਉਂਦੇ ਨੇ, ਅਤੇ ਜਦੋਂ ਮੈਂ ਫਰੂਟ ਲੈਣ ਜਾਂਦੀ ਹਾਂ ਤਾਂ ਉਦੋਂ ਵੀ ਸਨਾ ਮੇਰੇ ਖਿਆਲਾਂ 'ਚ ਬੜੀ ਹੁੰਦੀ ਹੈ ਕਿ ਵੀ ਹਾਏ ਉਹ ਫਰੂਟ ਖਰੀਦ ਰਹੀ ਹੁੰਦੀ ਹੈ ਨਾ, ਅਤੇ ਮੈਂ ਤਾਂ ਬਸ ਮਖਸੂਸ ਜਿਹਾ ਫਰੂਟ ਲੈਂਦੀ ਹਾਂ, ਮੈਂ ਤਾਂ ਭਾਈ ਡਰਦੇ ਮਾਰੇ ਕੋਈ ਦਰਪੂਜ਼ ਵਗੈਰਾ ਜਾਂ ਅੰਬ ਇਸ ਤਰ੍ਹਾਂ ਦੀ ਚੀਜ਼ਾਂ ਨਹੀਂ ਲੈ ਸਕਦੀ, ਕਿਉਂਕਿ ਮੈਨੂੰ ਪਤਾ ਨਾ ਕਿ ਫਿਰ ਬਾਅਦ 'ਚ ਮੈਨੂੰ ਇਕੱਲੀ ਨੂੰ ਭੁਗਤਣੀ ਪੈਂਦੀ ਹੈ, ਕੋਈ ਸਾਂਭਣ ਵਾਲਾ ਹੋਵੇ ਤਾਂ ਬੰਦਾ ਬਿਲਾ ਝਿਜਕ ਖਾ ਲੈਂਦਾ ਕਿ ਚਲੋ ਕੋਈ ਨਹੀਂ, ਕੋਈ ਪ੍ਰੋਬਲਮ ਹੋਏਗੀ ਤਾਂ ਆਪੇ ਘਰ ਵਾਲੇ ਸਾਂਭ ਲੈਣਗੇ। ਅਤੇ ਲਓ ਜਨਾਬ, ਇੱਥੇ ਆਲੂ ਗੋਸ਼ਤ ਜਿਹੜਾ ਵੇ ਉਹ ਹੋ ਰਿਹਾ ਵੇ ਰੈਡੀ, ਪਲਾਓ ਸਾਡਾ ਜਿਹੜਾ ਵੇ ਰੈਡੀ ਹੋ ਚੁੱਕਿਆ, ਸਿਧਰਾ ਰਾਣੀ ਬੜੀ ਸਿਆਣੀ ਧੋ ਰਹੀ ਹੈ ਇੱਥੇ ਭਾਂਡੇ। ਉਮੀਦ ਕਰਾਂਗੀ ਕਿ ਅੱਜ ਦੀਆਂ ਮੇਰੀਆਂ ਗੱਲਾਂ ਵੀ ਤੁਹਾਨੂੰ ਸਭ ਨੂੰ ਬੜੀਆਂ ਚੰਗੀਆਂ ਲੱਗਣਗੀਆਂ, ਕਿਉਂਕਿ ਲੋਕ ਮੈਨੂੰ ਕਹਿੰਦੇ ਨੇ ਕਿ ਬਸ ਇਹ ਜਾਣ ਕੇ ਮਸਾਲੇ ਵਾਲੀਆਂ ਗੱਲਾਂ ਕਰ ਦਈਏ, ਲੋਕ ਮਸਾਲੇ ਵਾਲੀ ਗੱਲਾਂ ਸੁਣਦੇ ਨੇ। ਨਹੀਂ ਜੀ, ਸਾਰੀ ਦੁਨੀਆ ਇੱਕੋ ਜਿਹੀ ਨਹੀਂ ਹੁੰਦੀ ਕਿ ਮਸਾਲੇ ਵਾਲੀ ਗੱਲਾਂ ਸੁਣਦੇ ਨੇ, ਬੜੇ ਪੋਜ਼ਿਟਿਵ ਮਾਈਂਡ ਦੇ ਬੜੇ ਪਿਆਰੇ ਪਿਆਰੇ ਲੋਕ ਨੇ ਮੇਰੇ ਚੈਨਲ 'ਤੇ, ਔਰ ਮੇਰੇ ਚੈਨਲ 'ਤੇ ਜਿੰਨੇ ਵੀ ਲੋਕ ਨੇ ਨਾ, ਮੈਂ ਉਹਨਾਂ ਦੀ ਬੇਹੱਦ ਮਸ਼ਹੂਰ ਹਾਂ, ਕਿਉਂਕਿ ਉਹਨਾਂ ਨੇ ਮੈਨੂੰ ਬਹੁਤ